ਸਤਿ ਸ਼੍ਰੀ ਅਕਾਲ ਜੀ। ਇਹ ਤੁਹਾਡਾ ਆਪਣਾ YouTube ਚੈਨਲ ਹੈ, ਇਹਨੂੰ ਤੁਸੀਂ ਕਮੈਂਟ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ ਤੇ ਬੈਲ ਆਈਕਨ ਨੂੰ ਦਬਾ ਦਿਓ। ਅਗਰ ਤੁਹਾਨੂੰ ਕੋਈ ਗਲਤੀ ਲੱਗੇ ਤੇ ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਧੰਨਵਾਦ। ਤੇ ਵੀਰੇ ਉਹਨਾਂ ਕੋਲ ਨਾ ਆਪਣੇ ਕੋਲ ਇਹਨਾਂ ਕੋਲ ਓਰੀਜਨਲ ਵੀ ਮਿਲਦੇ ਆ, ਜਿਵੇਂ ਆ ਅਨੋਵਾ ਫੋਰਚੂਨਰ ਹੋ ਗਿਆ, ਇਹਨਾਂ ਦੀ ਓਰੀਜਨਲ ਕਾਪੀ ਨਿਸ਼ਾਨ, ਕਰੇਟਾ ਹੋ ਗਈ i20 ਤੇ ਆ ਛੋਟੇ ਪੀਸਿਸ। ਠੀਕ ਆ ਐਗਜ਼ੌਸਟ ਹੈ ਨਾ, ਆ ਐਗਜ਼ੌਸਟ ਹੋ ਗਏ ਤੇ ਲਾਈਟਾਂ 3D 4D 5D ਸਾਰਾ ਪਿਆ ਆ। ਇੱਕ ਆ ਵੀਰੇ ਹੁਣੇ ਵਿਖਾ ਰਹੇ ਨੇ, ਆਪ ਰੈਡੀ ਕੀਤਾ ਆ ਐਂਪ ਤੇ ਬੂਫਰ ਵਿੱਚ ਹੀ ਸਾਰਾ ਕੁਝ ਆਪ ਤਿਆਰ ਕੀਤਾ ਹੋਇਆ ਤੇ ਐ ਕੁਆਲਿਟੀ ਵੀ ਵਧੀਆ ਤੇ ਭਾਰਾ ਲੱਗਦਾ ਕੋਈ ਚੀਜ਼ ਰੱਖੀ ਹੋਈ ਆ। ਇੱਕ ਆ ਨਾ ਜਿਹੜੀ ਆ ਵੀਰੇ ਦੀ ਆ ਇੰਨੇ ਮੈਨੂੰ ਘੱਟੋ ਘੱਟ 8 ਸਾਲ ਹੋ ਗਏ ਆਉਂਦਿਆਂ ਨੂੰ। ਆ ਜਿਹੜੀ ਚੀਜ਼ ਆ ਨਾ ਬਹੁਤੀ ਸਿਰਾ ਲੱਗਦੀ ਆ ਤੇ ਨਾਲ ਸਟਾਰ ਨੇ ਆ JBL ਦੇ ਲਾਏ ਹੋਏ ਆ ਤੇ ਇਹਨਾਂ ਦੀ ਆਵਾਜ਼ ਸਾਰਿਆਂ ਨਾਲੋਂ ਬੈਸਟ ਆ। ਤੇ ਇਸ ਤਰ੍ਹਾਂ ਜੀ ਜਿਹੜੇ ਐਗਜ਼ੌਸਟ ਲਾਉਂਦੇ ਜੇ ਉਹਦੇ ਕਿੰਨੇ ਪੈਸੇ ਲੈਂਦੇ? ਕੋਈ ਪੈਸਾ ਨਹੀਂ। ਹਾਂ ਕੋਈ ਲੈ ਆਏ ਤੇ ਜੇ ਆ ਤੁਹਾਡੇ ਕੋਲੋਂ ਮੰਗਵਾਉਣਾ ਹੋਵੇ ਨਹੀਂ ਤੇ ਇੱਕੋ ਜਿਹੜੀ ਡਿੱਗੀ ਤੇ ਲਾਈਟਿੰਗ ਲੱਗਦੀ ਆ ਉਹਦਾ ਉਹ ਕਿੰਨੇ ਤੋਂ ਚੱਲ ਹੁੰਦੀ ਆ ਆਪਣੇ ਤੋਂ? 800 ਰੁਪਏ ਤੋਂ ਸਾਰੀ ਕਿ ਜਾਂ ਸਟਾਰਟਿੰਗ ਆ? 800 ਰੁਪਏ ਦੀ ਠੀਕ ਹੈ, ਡਿੱਗੀ ਵਾਲੀ ਸਾਰੀ। ਤੇ ਜਿਹੜੀਆਂ ਅਲੋਏ ਵੀਲਾਂ 'ਚ ਉਹ ਅਜੇ ਆਪਾਂ ਕੰਮ ਘਟਾਇਆ ਦਿੱਤੇ ਵੱਡੇ ਕਿ ਜਿਵੇਂ ਹੈ ਨਾ। ਸਹੀ ਹੈ। ਬਾਕੀ ਵੇਖ ਲਓ, ਬੰਦਾ ਵੇਖ ਲਓ ਇੱਕੋ ਹੀ ਹੈਗਾ ਵੈਸੇ ਤੇ ਕੁਇਨਜ਼ ਰੋਡ ਤੇ ਅਲੈਗਜ਼ੈਂਡਰਾ ਸਕੂਲ ਦੇ ਸਾਹਮਣੀ ਗਲੀ ਦੇ ਵਿੱਚ। ਕਿਸੇ ਨੂੰ ਵੀ ਪੁੱਛ ਲਿਓ, ਬਿੱਟੂ ਕਾਰ ਸਟੂਡੀਓ।